ਹਾਂਜੀ ਆਪਾਂ ਆਰਮੀ ਮੋਟਰਸਾਈਕਲ ਡਿਸਪੋਜ਼ਲ ਆਇਆ ਸੀਗਾ ਆਪਣੇ ਕੋਲ, ਤੇ ਜਿਹਨੂੰ ਫੁੱਲੀ ਰੀਸਟੋਰ ਕਰਾਂਗੇ। ਹੀਰੋ ਹੋਂਡਾ CD100 ਹੈ ਜੀ ਓਲਡ ਮਾਡਲ, ਤੇ ਜਾਪਾਨੀ ਮਾਡਲ ਦੇ ਵਿੱਚ ਰੈਡੀ ਕਰਾਂਗੇ ਆਪਾਂ। ਦੇਖ ਸਕਦੇ ਹੋ ਤੁਸੀਂ ਕੰਡੀਸ਼ਨ। ਤੇ ਜਲੰਧਰ ਤੋਂ ਭਾਜੀ ਉਹਨਾਂ ਨੇ ਆਪਣੇ ਕੋਲ ਭੇਜਿਆ ਸੀਗਾ। ਤੇ ਆ ਇੰਜਨ ਦੀ ਕੰਡੀਸ਼ਨ ਕਰੋ ਚੈੱਕ, ਕਿਉਂਕਿ ਭਾਜੀ ਉਹਨੇ ਆਰਮੀ ਚੋਂ ਲੈ ਕੇ ਆਏ ਸੀਗੇ ਇਹ। ਤੇ ਦੇਖ ਸਕਦੇ ਹੋ ਕੰਡੀਸ਼ਨ। ਤੇ ਪਿੰਨ ਤੋਂ ਪਿੰਨ ਰੀਸਟੋਰ ਕਰਾਂਗੇ ਜੀ, ਕਰੋ ਚੈੱਕ।